सिख को पलाए पानी पाओ कर कुरुखेत। तुसी इनसाइक्लोपीडिया सिख लिटरेचर वेखो ना जाके कर वेख्यो भी कुरुखेतर जग की है तो उहदे उत्ते खर्च बहुत आउंदा है, बहुत भारी भरकम खर्च आउंदा है। और इन्ने खलजगन अज दे युग विच ते जिहड़े साडी कानून बन गए ने उह सानूं अलाउ ही नहीं करदे करन वास्ते, असीं कर ही नहीं सकदे। लिहाजा साडे लई बड़ा उहदा विकल्प बड़ा सिंपल है भई तू सिख नूं पाणी पिया दे, तेरा कलशेत्र दा यग सफल हो गया। असमेद जग फल सिख को जीवाए का, सतगुर प्रीत गुरसिख मुख पाए, सिख दे मूँह सिख भोजन पाए। ते साडे इत्थे जिहड़ी परंपरा सी ना सिखिज़म विच नाल कुछ भेटा देन दी, इह हिंदूइज़म चों आई है। उदों पहलां वी इह परंपरा सी, अज ते इहदे ते तर्क वी हुंदा है, ब्राह्मणवाद इहदा भाव की सी भई ऐ तुच्छ दी भेटा है, तेरा धनवाद है, तू साडा भोजन अंगीकार कीता है, ये साडे ते तू किरपा कीती है, सानू सेवा दा मौका दिता। जे तू सेवा दा मौका देंदा ना ते असी ये सेवा करदे किस तरह। असमेद जग फल जिहदे विच घोड़ियां दी बलि दित्ती जांदी है, जग करन तो बाद घोड़े छड्डे जांदे ने, जिथों तक घोड़े घूम जाण उह जमीन जग करन वाले दी हुंदी है, ते जे कोई रोके ते उत्थे लहू डुलदा। इसलिए हरेक राजा रिस्क नहीं सी लैंदा, रिस्की है महंगा है, पर सिख नूं नहीं लोड़ इन्हां चक्करां च पैण दी। सिख सिख नूं भोजन छका दिया उहदा असमेद दा जग हो गया। ये बाणी दे वेद व्यास भाई गुरदास जी कह रहे हैं, कहिंदे सिख को पलाए पाणी पाओ कर कुरुखेत, असमेद जग फल सिख को जीवाए का। जैसे सात मंदिर, मंदिर मीनस बिल्डिंग, सत्त सैवन, जिमें सत्त सोने दियां बिल्डिंग उसार के कोई दान कर दे, तैसो फल सिख को एक शब्द सिखाएगा। सोने का छब्बा चढ़ाया सी किसी ने, ते अंदर मत्था टेकन गए, तो हिस्टोरिकल प्लेस है उत्थे छब्बे थोड़े व्डे चढ़ते हैं। मैनू कहन लगे ज्ञानी जी छब्बा देख रहे हो, मैं कहा जी देख रहा, सेवादास ने की है। मेरा मतलब दो तोले चार तोले दस तोले भी तोले सोना दान करके ते थोड़ा जिहा असीं महसूस करने भी किसी नूं जाहर भी करिए भी एड्डी वड्डी सेवा की। हजूर कहिंदे छब्बे की गल छड्ड, आ तैनूं जाच दसा, तू सत सोने दियां इमारतां, दीवारां सोने दियां, फर्श सोने दा, छत सोने दा, बूहे बारियां सोने दियां, फर्नीचर सोने दा जे दान करना चाहुंदा, भी सत कोठियां सत बंगले, ते सिख नूं इक शब्द उहदे खाने विच पा दे, आखो सतनाम श्री, उहदे खाने च पा दे भई ऐ जिहड़ा शब्द है परमात पुरख मनोपमंग सत आद भाव रतंग जां यक अर्ज गुफ्तम पेश तो दरगोश कुन करतार, उहनूं इस तरह घोल के पिया दे भई उहदे चेते दी चंगेर दा हिस्सा बण जाए, तेरियां सत सोने दियां इमारतां दान हो जाणी। अगे चलो, जिहड़ा मैं कहिंदा सां भई अजोके वट्सअप ते फेसबुक नूं मिसयूज कीता जांदा, उह किवें कीता जांदा, इक जणा बैठा है दूजा उहदे पैर पिया कुटदा, उहदी फोटो खिंच के वट्सअप ते पा देणी, वेखो आ पखंडी सिखां कोलों अपने पैर कटाण डिआ। जे असीं गुरबाणी की रोशनी विच वेखीए भी इह राइट है जां रोंग है, तो मैनूं खिमा कर देना भाई गुरदास मुताबक ये रोंग नहीं, पर असीं संकीर्ण बड़े हो गए हाँ। असीं विरोध करना है भावें उस गल की विरोध गुरमत विच होवे जां ना होवे, ये ट्रेंड भी माड़ा है। हाँ, जिथे वाकई ही कोई इस तरह का गुनाह है जिहड़ा गुरमत के प्रतिकूल है, तो पहलां तो असीं उहनूं सुधारन वास्ते उहदे नाल इंडिविजुअल गल करिए, परसनली गल करिए, हो सकता उहदी मिसटेक होवे, उहनूं पता ना होवे, जां भुल्लण अंदर सब को अभुल गुरु करता, तो फिर जे नौबत उत्थों तक आवे तो वह डिफरेंट स्टोरी है। भाई साहब भाई गुरदास जी कहिंदे ने जैसे 20 बार दर्शन साध किया कहूँ, साध साध कै संग नहीं कछ काल, दर्शन भेटत एक साध की गल है। वह कहिंदे जैसे 20 बार दर्शन साध किया कहूँ, तैसो फल सिख को चाप पग सुआएगा, मुठ्ठी चापी।
ਤੁਸੀਂ ਕੋਈ ਸਿੱਖ ਥਕੇਵਾ ਮੰਨਦਾ ਹੈ ਪਿਆ। ਗੁਰੂ ਅਰਜਨ ਸਾਹਿਬ ਦੇ ਜੀਵਨ 'ਚ ਕਥਾ ਆਉਂਦੀ ਹੈ ਬਈ ਸੰਗਤਾਂ ਦੁਰੇਡਿਓਂ ਆਈਆਂ ਅਤੇ ਉਹਨਾਂ ਦਾ ਪ੍ਰਯੋਜਨ ਸੀ ਵੀ ਅਸੀਂ ਅੱਜ ਅੰਮ੍ਰਿਤਸਰ ਹਰ ਹਾਲ ਪਹੁੰਚਣਾ। ਸਿੱਖ ਦੀ ਸੇਵਾ ਨੂੰ ਮੈਂ ਐਕਸਪਲੇਨ ਕਰ ਰਿਹਾ। ਸਤਿਗੁਰ ਪ੍ਰੀਤ ਗੁਰਸਿੱਖ ਮੁੱਖ ਪਾਏ। ਭਾਈ ਸਾਹਿਬ ਨੇ ਕਈ ਐਂਗਲਸ ਤੋਂ ਸੇਵਾ ਨੂੰ ਟੱਚ ਕੀਤਾ। ਪ੍ਰਸ਼ਾਦਾ ਵੀ ਛਕਾ ਸਕਦੇ ਹੋ, ਇਸ਼ਨਾਨ ਵੀ ਕਰਾ ਸਕਦੇ ਹੋ, ਜਲ ਵੀ ਛਕਾ ਸਕਦੇ ਹੋ, ਸ਼ਬਦ ਗੁਰਬਾਣੀ ਵੀ ਖੋਲ੍ਹ ਸਕਦੇ ਹੋ, ਔਰ ਤੁਸੀਂ ਉਹਦੀ ਮੁੱਠੀ ਚਾਪੀ ਦੇ ਮਾਧਿਅਮ ਨਾਲ ਵੀ ਸੇਵਾ ਕਰ ਸਕਦੇ ਹੋ। ਸੰਗਤ ਦਾ ਇਹ ਸੰਕਲਪ ਸੀ ਵੀ ਅੱਜ ਅਸੀਂ ਗੁਰੂ ਕੇ ਦਰਬਾਰ 'ਚ ਪਹੁੰਚਣਾ, ਕਿਉਂਕਿ ਕਈ ਰੋਜ਼ ਹੋ ਗਏ ਸਨ ਕਾਬੁਲ ਤੋਂ ਤੁਰਿਆ, ਪਰ ਅੰਮ੍ਰਿਤਸਰ ਦੇ ਨੇੜੇ ਆਉਂਦਿਆਂ ਆਉਂਦਿਆਂ ਡਿੱਗ ਪਏ। ਕੋਲ ਵਜਨ ਸੀ, ਭਾਰ ਸੀ, ਕੁਝ ਵਡੇਰੇ ਸਨ ਅਤੇ ਕੁਝ ਛੁਟੇਰੇ ਸਨ, ਅਤੇ ਇੱਕ ਗੱਭਰੂ ਆਇਆ ਕੁਸ ਮੁਸੇ ਜਿਹੇ 'ਚ, ਉਹਨੇ ਅੱਗ ਬਾਲ ਦਿੱਤੀ। ਸਰਦੀਆਂ ਦੇ ਦਿਨ ਸਨ, ਆਖਣ ਲੱਗਾ ਜਿਨ੍ਹਾਂ ਨੂੰ ਪਾਲਾ ਲੱਗਦਾ ਅੱਗ ਸੇਕ ਲਓ, ਅਤੇ ਉਹਦੇ ਉੱਤੇ ਪਾਣੀ ਗਰਮ ਕਰ ਕਰਕੇ ਜਿਨ੍ਹਾਂ ਨੇ ਇਸ਼ਨਾਨ ਕਰਨਾ ਗਰਮ ਪਾਣੀ ਨਾਲ ਇਸ਼ਨਾਨ ਕਰੋ, ਅਤੇ ਜਿਹੜੇ ਵਡੇਰੇ ਸਨ ਉਹਨਾਂ ਦੀ ਮੁੱਠੀ ਚਾਪੀ ਵੀ ਕੀਤੀ। ਅਤੇ ਸਾਧ ਸੰਗਤ ਅਗਲੇ ਦਿਨ ਸਵੇਰੇ ਜਦੋਂ ਤਿਆਰ ਹੋਏ ਅਤੇ ਇਹਨੇ ਕਈਆਂ ਦੀਆਂ ਪੰਡਾਂ ਵੀ ਚੁੱਕ ਲਈਆਂ, ਅਤੇ ਗਠੜੀ ਘਰ ਵਿੱਚ ਆ ਕੇ ਕਹਿਣ ਲੱਗੇ ਇਹ ਸਾਹਮਣੇ ਗਠੜੀ ਘਰ ਏ ਅਤੇ ਇਹ ਜੋੜਾ ਘਰ ਏ, ਅਤੇ ਤੁਸੀਂ ਆਪਣਾ ਇੱਧਰ ਸਮਾਨ ਜਮ੍ਹਾਂ ਕਰਾ ਕੇ ਅਤੇ ਪੰਜ ਸ਼ਨਾਨਾ ਕਰਕੇ ਅਤੇ ਅੰਦਰ ਚਲੇ ਜਾਓ ਦਰਬਾਰ ਵਿੱਚ। ਜਿਸ ਵੇਲੇ ਉਹ ਐਸਾ ਹੋਇਆ ਅਤੇ ਬਾਬਾ ਬੁੱਢਾ ਸਾਹਿਬ ਨੂੰ ਜਾ ਕੇ ਪੁੱਛਿਆ ਵੀ ਬਾਬਾ ਜੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਿੱਥੇ ਨੇ? ਆਖਣ ਲੱਗੇ ਤੁਸੀਂ ਜਿੱਧਰੋਂ ਆਏ ਹੋ ਗੁਰੂ ਅਰਜਨ ਸਾਹਿਬ ਉੱਧਰ ਹੀ ਸਨ। ਨਾਲ ਲੈ ਕੇ ਜਦੋਂ ਗਏ ਅਤੇ ਗਿਆਨੀ ਅਰਜਨ ਸਿੰਘ ਬੈਂਕੋਂਕ ਥਾਈਲੈਂਡ ਵਾਲਿਆਂ ਨੇ ਆਪਣੀ ਕਿਤਾਬ 'ਚ ਜ਼ਿਕਰ ਕੀਤਾ ਹੈ, ਉਹ ਕਹਿੰਦੇ ਨੇ ਬਾਹਰ ਆਏ ਅਤੇ ਕੀ ਪੈ ਵੇਖਣ, ਹਾਥੀ ਰਹਿ ਗਏ ਜੋੜੇ, ਆਪਣੇ ਹੱਥੀਂ ਸਤਿਗੁਰ ਅਰਜਨ ਸਾਫ਼ ਕਰਨ ਪਏ ਜੋੜੇ। ਹਜ਼ੂਰ ਆਪਣੇ ਖੀਸੇ 'ਚੋਂ ਰੁਮਾਲ ਕੱਢ ਕੇ ਜੋੜੇ ਘਰ ਵਿੱਚ ਸੰਗਤਾਂ ਦੇ ਜੋੜੇ ਪੈ ਸਾਫ਼ ਕਰਦੇ ਸਨ। ਤੋ ਸਤ ਸੰਗਤ, ਇਹ ਗੁਰੂ ਸਾਹਿਬ ਨੇ ਮੇਰੇ ਲਈ, ਤੁਹਾਡੇ ਲਈ, ਸਾਡੇ ਸਾਰਿਆਂ ਲਈ ਪੂਰਨੇ ਪਾਏ ਵੀ ਸਿੱਖ ਦੀ ਸੇਵਾ ਦਾ ਮਹੱਤਵ ਕਿੰਨਾ ਹੈ। ਇਸ ਪ੍ਰਕਾਰ ਮੁੱਠੀ ਚਾਪੀ ਦੇ ਮਾਧਿਅਮ ਨਾਲ ਵੀ ਸਿੱਖ ਦੀ ਸੇਵਾ ਕੀਤੀ ਜਾ ਸਕਦੀ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰ ਰਹੇ ਨੇ, ਕਹਿ ਰਹੇ ਨੇ ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਪਈ ਜਲ ਨਾਏ, ਅਤੇ ਸਤਿਗੁਰ ਪ੍ਰੀਤ ਗੁਰਸਿੱਖ ਮੁੱਖ ਪਾਏ। ਮੈਂ ਦੋ ਇਤਿਹਾਸਿਕ ਤੱਥ ਬਰੀਫ ਜਿਹਾ ਸਾਂਝੇ ਕਰਨਾ ਹੁੰਦਾ। ਇੱਕ ਤਾਂ ਭਾਈ ਕੱਟੂ ਦੇ ਸ਼ਹਿਦ ਵਾਲਾ, ਅਤੇ ਇੱਕ ਬੀਬੀ ਵੀਰੋ ਦੇ ਵਿਆਹ 'ਤੇ ਕਵੇਲੇ ਆਉਣ ਕਰਕੇ ਸੰਗਤਾਂ ਨੂੰ ਹਲਵਾਈਆਂ ਵੱਲ ਘੱਲ ਦਿੱਤਾ ਵੀ ਜਾਓ ਅੱਜ ਲੰਗਰ ਮਸਤਾਨਾ ਹੈ, ਮਠਿਆਈਆਂ ਖਾਓ। ਅਤੇ ਉਸ ਵੇਲੇ ਜਦੋਂ ਮਾਤਾ ਦਮੋਦਰੀ ਨੇ ਝਿੜਕਿਆ ਵੀ ਇਹ ਤਾਂ ਬਰਾਤ ਲਈ ਹੈ, ਇਹ ਸਾਨੂੰ ਤਾਂ ਸਤਿਗੁਰੂ ਜੀ ਨੇ ਭੇਜਿਆ। ਬੇਟਾ, ਇਹ ਬੀਬੀਆਂ ਨੂੰ, ਸਵਾਣੀਆਂ ਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ, ਸਤਿਗੁਰੂ ਨੂੰ ਕੀ ਪਤਾ? ਇਹ ਮਠਿਆਈ ਨਹੀਂ ਮਿਲਣੀ, ਪਹਿਲਾਂ ਜੰਜ ਖਾਏਗੀ, ਫਿਰ ਮੇਲ ਖਾਏਗਾ, ਬੇਦੀ ਆਉਣੇ ਨੇ, ਤ੍ਰੇਣ ਆਉਣੇ ਨੇ, ਭੱਲੇ ਆਉਣੇ ਨੇ, ਗੁਰੂ ਕੀਆਂ ਸੰਗਤਾਂ ਆਉਣੀਆਂ ਨੇ, ਜੇ ਵਧੇਗਾ ਤਾਂ ਤੁਹਾਨੂੰ ਵੀ ਦਿਆਂਗੀ, ਪਹਿਲਾਂ ਕੋਈ ਨਹੀਂ ਦੇਣਾ। ਉਹ ਵਾਪਸ ਆ ਗਏ ਵੀ ਬੜੀ ਛੇਤੀ ਆ ਗਏ, ਮਹਾਰਾਜ ਮਾਤਾ ਜੀ ਨੇ ਤਾਂ ਦਿੱਤਾ ਕੋਈ ਨਹੀਂ ਗਾ। ਉਸ ਵੇਲੇ ਹਜ਼ੂਰ ਨੇ ਆਖਿਆ ਸੀ ਵੀ ਇਹ ਕਿਉਂ ਨਹੀਂ ਜੇ ਦਿੱਤਾ? ਆਖਣ ਲੱਗਿਆ ਜੀ ਇਹ ਸਾਕਾਂ ਵਾਸਤੇ ਹੈ। ਮਹਾਰਾਜ ਆਖਣ ਲੱਗੇ ਨਹੀਂ, ਸਿੱਖ ਸਮਾਨ ਅਵਰ ਨਹੀਂ ਨਾਤਾ, ਸਿੱਖਣ ਕਰਤੇ ਸਵਰੈ ਬਾਤਾ, ਕਹਾਂ ਤੁੱਛ ਥੀ ਉਹ ਮਠਿਆਈ ਜੋ ਸਿੱਖਣ ਕੇ ਕੰਮ ਨਾ ਆਈ। ਮੈਨੂੰ ਇਦੂ ਵੱਡਾ ਕੋਈ ਰਿਸ਼ਤਾ ਨਹੀਂ ਲੱਗਦਾ, ਸਾਧ ਸੰਗਤ ਹੀ ਮੇਰਾ ਸਭ ਤੋਂ ਨਜ਼ਦੀਕੀ ਰਿਸ਼ਤਾ ਹੈ, ਅਤੇ ਇਹ ਸਿੱਖਾਂ ਦੇ ਮੂੰਹ ਵਿੱਚ ਜੇ ਪੈ ਜਾਂਦਾ ਤਾਂ ਦਮੋਦਰੀਏ ਇਹਦੇ ਵਿੱਚ ਬੜਾ ਭਲਾ ਸੀ। ਇਹ ਸਾਡੇ ਵਾਸਤੇ ਪੂਰਨੇ ਨੇ, ਸਾਡੇ ਵਾਸਤੇ ਜਾਂਚ ਹੈ ਵੀ ਸਿੱਖ ਸੇਵਾ ਦਾ ਸਿੱਖਇਜ਼ਮ ਵਿੱਚ ਮਹੱਤਵ ਕਿੰਨਾ ਹੈ। ਪਰ ਉੱਥੇ ਅਸੀਂ ਕਈ ਵਾਰਾਂ ਇੱਕ ਚੂਕ ਕਰ ਜਾਂਦੇ ਹਾਂ, ਘਰਾਂ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਰੱਖਦੇ ਹਾਂ, ਉਸ ਅਖੰਡ ਪਾਠ ਵਿੱਚ ਰਿਸ਼ਤੇਦਾਰਾਂ ਨੂੰ ਸੱਦਨੇ ਹਾਂ, ਸੱਜਣ ਮਿੱਤਰ ਆਉਂਦੇ ਨੇ, ਅਤੇ ਉਹਦੇ ਵਿੱਚ ਫਿਰ ਕਦੀ ਕਦੀ ਲੋੜਵੰਦ ਵੀ ਆ ਜਾਂਦੇ। ਉਹ ਜਿਹੜੇ ਲੋੜਵੰਦ ਨੇ, ਕਦੀ ਆਤਮ ਮੰਥਨ ਕਰਿਆ ਜੇ, ਉੱਥੇ ਫਿਰ ਅਸੀਂ ਥੋੜ੍ਹਾ ਜਿਹਾ ਉੱਥੇ ਜਾਤਸੀ ਕਰ ਜਾਂਦੇ ਹਾਂ, ਭੁੱਲ ਜਾਂਦੇ ਹਾਂ ਬਈ ਅਸੀਂ ਜਿਨ੍ਹਾਂ ਨੂੰ ਸੱਦ ਕੇ ਖਵਾ ਰਹੇ ਹਾਂ ਉਹ ਖਾ ਕੇ ਆਏ ਨੇ, ਪਰ ਅਸਲ ਵਿੱਚ ਭਾਵਨਾ ਸੇਵਾ ਦੀ ਨਹੀਂ ਹੁੰਦੀ। ਗੁਰੂ ਸਵਾਰਿਓ ਭਾਵਨਾ ਹੁੰਦੀ ਲਿਵਿੰਗ ਸਟੈਂਡਰਡ, ਤੁਸੀਂ ਜਿਸ ਤਰ੍ਹਾਂ ਦੇ ਕੱਪ ਮੰਗਾਏ ਸਨ ਇਹ ਉਦੋਂ ਮਹਿੰਗੇ, ਹੋਰ ਜਿਹੜੇ ਇਹਦੇ ਵਿੱਚ ਪਦਾਰਥ ਨੇ ਉਹਨਾਂ ਦੀ ਕੁਆਲਿਟੀ ਵਧੀਆ ਹੈ ਅਤੇ ਕੁਆਂਟਿਟੀ ਵੀ ਤੁਹਾਡੇ ਨਾਲੋਂ ਜ਼ਿਆਦਾ ਹੈ। ਫਿਰ ਉਸ ਵੇਲੇ ਸਾਨੂੰ ਚੇਤਾ ਕਰਨੀ ਚਾਹੀਦੀ ਹੈ, ਭਾਈ ਬੁੱਧੂ ਵਾਲੀ ਸਾਖੀ, ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜਾਓ,
ਉਹਨੇ ਗੁਰੂ ਅਰਜਨ ਸਾਹਿਬ ਨੂੰ ਵੀ ਲੰਗਰ ਛਕਾਇਆ, ਸੰਗਤ ਨੂੰ ਵੀ, ਰਿਸ਼ਤੇਦਾਰਾਂ ਨੂੰ ਵੀ, ਅਤੇ ਪਾਟੇ ਕੱਪੜੇ ਵੇਖ ਕੇ ਲੱਖੂ ਦੇ ਉਹਨੂੰ ਬੂਹਾ ਢੋ ਲਿਆ, ਆਖਣ ਲੱਗੇ ਪਹਿਲਾਂ ਸੰਗਤ ਛਕ ਲੈ ਫਿਰ ਵੇਖਾਂਗੇ। ਗੁਰੂ ਅਰਜਨ ਸਾਹਿਬ ਲੰਗਰ ਛਕ ਕੇ ਅਰਦਾਸ ਕੀਤੀ, ਬੁੱਧੂ ਦਾ ਆਵਾ ਪੱਕੇ ਮਸਤਾਨੀ ਰੂਹ ਬਾਹਰ ਬਹਿ ਕੇ ਆਵੇ, ਨਹੀਂ ਆਵਾ ਇਹ ਕੱਚਾ ਹੀ ਰਵੇ, ਜਿਨ ਪੱਟ ਅੰਦਰ ਬਾਹਰ ਗੁੱਦੜ। ਬਾਹਰੋਂ ਗਰੀਬ ਸੀ, ਅੰਦਰੋਂ ਬਹੁਤ ਰਿਚ ਸੀ, ਬੜਾ ਰਾਇਲ ਸੀ, ਬੜਾ ਅਮੀਰ ਸੀ। ਉਹਦੀ ਅਵਸਥਾ ਸੀ ਨਾਨਕ ਦਾਸ ਮੁੱਖ 'ਤੇ ਜੋ ਬੋਲੇ ਈਹਾਂ ਊਹਾਂ ਸੱਚ ਹੋਏ। ਉਹ ਸਾਖੀ ਸਾਨੂੰ ਇਹ ਸੰਕੇਤ ਕਰਕੇ ਕਹਿੰਦੀ ਹੈ, ਦਾਸ ਅਨਿਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ, ਮੇਰੀ ਬਾਂਧੀ ਭਗਤ ਛਡਾਵੈ, ਬੰਧ ਹੈ ਭਗਤ ਨਾ ਛੂਟੈ ਮੋਹੈ, ਏਕ ਸਮੇਂ ਮੋਕੋ ਗਏ ਬੰਧ ਹੈ, ਤੋਫ ਹੁਣ ਮੋਪੈ ਜਵਾਬ ਨਾ ਹੋਏ ਮੈਂ ਗੁਣ ਬੰਧ, ਸਗਲ ਕੀ ਜੀਵਨ ਮੇਰੀ ਜੀਵਨ ਮੇਰੀ ਦਾਸ, ਨਾਮਦੇਵ ਜਾਂ ਕਹਿ ਜੀ ਐਸੀ ਤੈਸੋ ਤਾਂ ਕੋ ਪ੍ਰੇਮ ਪ੍ਰਕਾਸ਼, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਤਰੀ